ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਠੀਕ ਠਾਕ ਹੋ? ਇੱਕ ਨਾ ਜਦੋਂ ਆਪਾਂ ਪ੍ਰੈਸ਼ਰ ਪੰਪ ਫਿੱਟ ਕਰਨਾ ਨਾ, ਇੱਕ ਨਾ ਐਕਸਟਰਾ ਸੇ ਰਬੜ ਹੁੰਦੀ ਹੈ ਇਹਦੇ ਵਾਸਤੇ। ਆ ਦੇਖੋ ਇਹਦੇ ਵਿੱਚ ਐਕਸਟਰਾ ਰਬੜ ਆ ਇਹਨਾਂ ਨੇ ਲਾਈ ਹੁੰਦੀ ਹੈ, ਇਹ ਨਾ ਕੱਢਣੀ ਵਿੱਚੋਂ ਬਹੁਤ ਜ਼ਰੂਰੀ ਹੈ। ਆਪਾਂ ਇਹਨੂੰ ਕੱਟ ਕਰ ਸਕਦੇ ਹਾਂ ਅਸੀਂ। ਆ ਦੇਖੋ ਇਹਨੂੰ ਕੱਢਣਾ ਬਹੁਤ ਜ਼ਰੂਰੀ ਹੈ, ਨੇੜੇ ਕਰਕੇ ਦਿਖਾ ਦਿਓ ਇੱਕ ਵਾਰੀ। ਮੁੜਕਾ ਜਿਹੜੀ ਐਕਸਟਰਾ ਰਹਿੰਦੀ ਹੈ ਇਹਨੂੰ ਵੀ ਭੋਰਨਾ ਜ਼ਰੂਰੀ ਹੈ, ਠੀਕ ਆ। ਇਹ ਖਾਲੀ ਹੁੰਦਾ, ਇਸ ਤੋਂ ਬਾਅਦ ਤੁਸੀਂ ਐਮਟੀ ਕੱਸਣੀ ਹੈ, ਨਹੀਂ ਦਿੱਕਤ ਹੋ ਜਾਂਦੀ ਆ। ਪੰਪਾਂ ਦੇ ਵਿੱਚ ਵੀ ਆਉਂਦੀ ਹੈ, ਵੀ ਗਾਰਡ ਦਾ ਪ੍ਰੈਸ਼ਰ ਪੰਪ ਹੈ, ਤੇ ਇਹਨੂੰ ਕੱਢਣਾ ਵਿੱਚੋਂ ਆ ਰਬੜ ਨੂੰ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਇਦਾਂ ਹੀ ਨਾ ਐਮਟੀ ਕੱਸ ਦਿਓ, ਫਿਰ ਚੱਲਣਾ ਨਹੀਂ ਤੁਹਾਡਾ ਪ੍ਰੈਸ਼ਰ ਪੰਪ, ਠੀਕ ਹੈ ਜੀ। ਇਹ ਗੱਲ ਦਾ ਧਿਆਨ ਰੱਖਿਆ ਜਾਵੇ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।